Sat Shri Akal. I am your host Jenny Bains and I welcome you to our brand new show Let's Talk Live with the Brahma Kumaris. मैं ਤੁਹਾਡੇ ਹੀ ਵਿੱਚੋਂ ਇੱਕ ਆਵਾਜ਼ ਬਣ ਕੇ ਆਈ ਹਾਂ. I am very new to this world of the Brahma Kumaris. ਤੁਹਾਡੇ ਜਿੱਦਾਂ ਮੇਰੇ ਵੀ ਬਹੁਤ questions ਨੇ about life and especially about this new revolution of spirituality ਜਿਹਦੇ ਚੋਂ ਅਸੀਂ ਸਭ ਗੁਜ਼ਰ ਰਹੇ ਹਾਂ. There are many channels. There are many sources. ਸਾਡੇ ਸਾਰਿਆਂ ਦੀ ਲਾਈਫ ਵਿੱਚ ਕਈ ਵਾਰੀ ਇਹੋ ਜਿਹੇ ਦੌਰ ਆਉਂਦੇ ਨੇ ਜਦੋਂ we have questions ਜਿਨ੍ਹਾਂ ਦਾ ਕੋਈ ਆਨਸਰ ਸਾਨੂੰ ਨਹੀਂ ਲੱਭਦਾ. We need help. We need guidance. Spiritual guidance, moral guidance. ਇਹ ਸਭ questions ਦਾ ਇਸ ਪਲੇਟਫਾਰਮ ਤੇ ਸਾਡਾ ਆਨਸਰ ਕਰਨਗੇ from the Brahma Kumari Institution. Today we have with us Anita Ben, Om Shanti. Om Shanti. And Sahil Bhai, Om Shanti. Om Shanti. A very warm welcome to both of you. Thank you. मैं इस institution ਨੂੰ ਲੈ ਕੇ ਬਹੁਤ questions ਨੇ ਮੇਰੇ ਮਨ ਵਿੱਚ. So I will start by asking the most basic and the first one that comes to my mind. How was your foray into this institution? And why the Brahma Kumari Institution? How old were you? ਮੈਂ ਬਹੁਤ ਛੋਟੀ ਸੀਗੀ ਉਦੋਂ ਤੋਂ ਹੀ ਮੈਨੂੰ ਪਰਮਾਤਮਾ ਦੇ ਬਾਰੇ ਬਹੁਤ ਕਿਉਰਿਓਸਿਟੀ ਸੀਗੀ ਅੰਦਰ ਕਿ ਮੈਂ ਕੁਝ ਜਾਣਾ ਸਮਝਾਂ ਉਹ ਸੁਪਰੀਮ ਪਾਵਰ ਕੀ ਚੀਜ਼ ਹੈ. ਮੈਂ ਬਹੁਤਾਂ ਕੋਲ ਪੁੱਛਦੀ ਸੀ ਕਦੇ ਕਿੱਦਾਂ ਦੇ ਕੁਐਸਚਨ ਜਿੱਦਾਂ ਬੱਚਾ ਆਪਣੇ ਭੋਲੇਪਨ ਨਾਲ ਪੁੱਛਦਾ ਹੈ ਤੇ ਬਹੁਤ ਕਰਕੇ ਜਵਾਬ ਮਿਲਣ ਦੇ ਬਜਾਏ ਹੋਰ ਹੀ ਲੋਕੀ ਔਖਾ ਬੋਲਦੇ ਸੀ ਕਿ ਸਾਡਾ ਸਿਰ ਨਾ ਖਾ ਕਿਤੇ ਪਿੱਛੇ ਪੈ ਗਈ ਹੈ. ਇਸ ਤਰ੍ਹਾਂ ਦੇ ਰਿਜੈਕਸ਼ਨ ਵਾਲੇ ਆਨਸਰ ਮਿਲਦੇ ਸੀ. ਅੰਦਰ ਕਿਉਰਿਓਸਿਟੀ ਬਹੁਤ ਸੀਗੀ ਤੇ ਬੀਇੰਗ ਗਰਲ ਚਾਈਲਡ ਥੋੜੀ ਜਿਹੀ ਕੁਝ ਇਨਸਿਕਿਉਰਿਟੀ ਵੀ ਫੀਲ ਹੁੰਦੀ ਸੀ ਕਿ ਮੈਂ ਜੰਗਲਾਂ 'ਚ ਚਲੀ ਜਾਵਾਂ ਪਰ ਕਿੱਦਾਂ ਚਲੀ ਜਾਵਾਂ. ਮੈਂ ਰੱਬ ਨੂੰ ਲੱਭਣਾ ਹੈ ਪਰ ਕਿੱਦਾਂ ਪਾ ਸਕਦੀ ਹਾਂ. ਪਰ ਜਦੋਂ ਮੈਂ 16 ਸਾਲ ਦੀ ਸੀਗੀ ਅਜੇ ਸਕੂਲ ਗੋਇੰਗ ਤੋਂ ਫਿਰ ਕਾਲਜ ਵਿੱਚ ਐਂਟਰ ਹੀ ਕੀਤਾ ਸੀ. ਕਿਉਰਿਓਸਿਟੀ ਬਹੁਤ ਟਾਪ 'ਤੇ ਚਲੀ ਗਈ ਸੀ ਤੇ ਸਾਡੀਆਂ ਵੈਕੇਸ਼ਨ ਸੀਗੀਆਂ ਤੇ ਉਦੋਂ ਕਿਸੇ ਦੇ ਘਰੋਂ ਮੈਨੂੰ ਇੱਕ ਕਿਤਾਬ ਮਿਲੀ. ਉਹ ਕਿਤਾਬ ਦਾ ਟਾਈਟਲ ਪੇਜ ਵੀ ਨਹੀਂ ਸੀਗਾ. ਉਹ ਬੁੱਕ ਜਦੋਂ ਮੈਂ ਪੜ੍ਹੀ ਉਹ ਅਬਾਊਟ ਦਿਸ ਇੰਸਟੀਟਿਊਸ਼ਨ ਸੀਗੀ ਪਰ ਮੈਂ ਸਮਝ ਨਹੀਂ ਸਕੀ ਕਿ ਇਹ ਕੋਈ ਇੰਸਟੀਟਿਊਸ਼ਨ ਨਾਲ ਬਿਲੋਂਗ ਕਰਦੀ ਹੈ ਬੁੱਕ. ਉਹ ਸਾਡੇ ਬਾਬਾ ਦੀ ਬਾਇਓਗ੍ਰਾਫੀ ਸੀਗੀ ਕਿ ਹਾਊ ਗੋਡ ਕਮਸ ਇਨ ਸਮ ਪਰਸਨਸ ਬੋਡੀ. ਉਹ ਚੀਜ਼ ਨੇ ਮੈਨੂੰ ਅੰਦਰੋਂ ਹਿਲਾਤਾ. ਮੈਨੂੰ ਗੱਲ ਤਾਂ ਪੂਰੀ ਸਮਝ ਨਹੀਂ ਸੀ ਆਈ ਪਰ ਕਿਤੇ ਇਹ ਫੀਲਿੰਗ ਆ ਗਈ ਕਿ ਮੇਰੀ ਸਾਰੀ ਕੁਐਰੀਜ਼ ਇੱਥੋਂ ਆਨਸਰ ਹੋਣੀਆਂ. So at 16 ਤੁਹਾਨੂੰ you think you found the answer in that book? ਉਸ ਬੁੱਕ ਨੇ ਮੈਨੂੰ ਆਨਸਰ ਨਹੀਂ ਦਿੱਤੇ. ਉਸ ਬੁੱਕ ਨੇ ਮੇਰੀ ਕਿਉਰਿਓਸਿਟੀ ਹੋਰ ਭੜਕਾ ਦਿੱਤੀ. Okay. ਮੈਨੂੰ ਲੱਗਿਆ ਕਿ ਇਹ ਕੋਈ ਜਗ੍ਹਾ ਇਹੋ ਜਿਹੀ ਹੈਗੀ ਹੈ ਜਿਹੜੀ ਮੇਰੀ ਗੱਲ ਸਮਝ ਸਕਦੀ ਹੈ ਤੇ ਮੈਨੂੰ ਜਵਾਬ ਦੇ ਸਕਦੀ ਹੈ. ਉਹ ਕਿਤਾਬ ਮੇਰੀ ਇੱਕ ਰਾਹ ਬਣੀ ਉਹ ਸੈਂਟਰ 'ਤੇ ਪਹੁੰਚਾਉਣ ਵਾਸਤੇ. ਫਿਰ ਮੈਂ ਬ੍ਰਹਮਾ ਕੁਮਾਰੀਜ਼ ਆਰਗੇਨਾਈਜੇਸ਼ਨ ਵਿੱਚ ਗਈ. ਆਪਾਂ ਜਿੱਥੇ ਰਹਿੰਦੇ ਸੀ ਉੱਥੇ ਇੱਕ BK ਸੈਂਟਰ ਹੈਗਾ ਸੀ. ਉੱਥੇ ਜਾ ਕੇ ਮੈਂ ਜੁਆਇਨ ਕੀਤਾ. ਤੇ ਅੱਛਾ ਮੈਂ ਤੁਹਾਨੂੰ ਇੱਥੇ ਪੁੱਛਣਾ ਚਾਹੂੰਗੀ ਯੂ ਸੈਡ ਤੁਸੀਂ 16 ਇਅਰਸ ਦੇ ਸੀਗੇ ਜੀ ਤੇ ਛੋਟੇ ਹੁੰਦੇ ਤੋਂ ਤੁਹਾਡਾ ਰਿਲੀਜੀਅਸ ਬੈਂਟ ਆਫ ਮਾਈਂਡ ਹੋਏਗਾ ਤਾਂ ਤੁਸੀਂ ਸੋਚਦੇ ਹੋਵੋਗੇ ਅਬਾਊਟ ਸਪਿਰਿਚੁਅਲਿਟੀ ਤੇ ਤੁਸੀਂ what kind of family were you born into? ਲਾਈਕ ਅਸੀਂ ਸਾਰੇ ਕਿਸੇ ਨਾ ਕਿਸੇ ਧਰਮ ਨੂੰ ਫੋਲੋ ਕਰਦੇ. ਸਾਡੇ ਪੇਰੈਂਟਸ ਹਿੰਦੂ ਫੈਮਿਲੀ ਸੀਗੀ. ਤੁਸੀਂ ਹਿੰਦੂ ਫੈਮਿਲੀ ਚ ਮੀਡੀਓਕਰ ਫੈਮਿਲੀ ਸੀਗੀ ਪਰ ਮੈਂ ਬਹੁਤ ਲਾਡਲੀ ਸੀਗੀ. ਮੈਨੂੰ ਐਜ਼ ਪ੍ਰਿੰਸੈਸ ਜਿੱਦਾਂ ਡੀਲ ਕਰਦੇ ਹੈ ਬਹੁਤ ਜ਼ਿਆਦਾ ਲਾਡ ਪਿਆਰ ਨਾਲ ਪਾਲਿਆ. ਦੁੱਖ ਕੀ ਹੁੰਦਾ ਉਹਨਾਂ ਪਤਾ ਵੀ ਨਹੀਂ ਸੀਗਾ. So you continue to live like a princess. And even in this fold, in the Brahma Kumari I think so. Yes, because I have heard ਕਿ ਜਿਹੜੇ ਤੁਹਾਡੇ ਗੁਰੂ ਜੀ ਨੇ ਜੀ ਲੇਖਰਾਜ ਜੀ ਅੱਜ ਕੱਲ ਉਹਨਾਂ ਨੂੰ ਆਪਾਂ ਬ੍ਰਹਮਾ ਬਾਬਾ ਕਹਿੰਦੇ ਆ ਪਰ ਉਹਨਾਂ ਦਾ ਆਪਣਾ ਜਿਹੜਾ ਵਰਡਲੀ ਨੇਮ ਸੀਗਾ ਉਹ ਦਾਦਾ ਲੇਖਰਾਜ ਕਿਹਾ ਜਾਂਦਾ ਸੀ. ਦਾਦਾ ਲੇਖਰਾਜ ਜੀ. ਸੋ ਆਈ ਹੈਵ ਹਰਡ ਮੈਂ ਐਕਚੁਅਲੀ ਕੱਲ ਹੀ ਇਸ ਇੰਸਟੀਟਿਊਸ਼ਨ ਚ ਫਸਟ ਟਾਈਮ ਪੈਰ ਪਾਏ ਸੀ ਐਂਡ so few things through my friends through Sahil Bhai I have learned and one of the things was that Baba Lekhraj ji he or sab apni daulat and his study he left it in a trust for women. Exactly right? Right. So
at that time, so if I'm not wrong, what year was that, Sahil bhai? Around 1936, this institution kind of started. Yeah, so he started it before partition, right? Yeah, far and he before. chose women Yeah. to give his you can say his pass on his wisdom and all of this trust to women. So maybe at that time too he realized that ek daur aayega jadon maybe the women will need an institution that protects them. Do you feel that? Or that nurtures them? ਇਟਸ ਨਾਟ ਲਾਈਕ ਦੈਟ। ਉਹਨਾਂ ਦਾ ਜਿਹੜਾ ਵਿਜ਼ਨ ਸੀਗਾ ਉਹ ਬਹੁਤ ਬ੍ਰੌਡਰ ਸੀਗਾ। Okay. ਦਰਅਸਲ ਉਹ ਆਪ ਇਕੱਲੇ ਨਹੀਂ ਸੀਗੇ, ਅੱਛਾ ਅੱਛਾ। ਉਹ ਐਨਲਾਈਟਨ ਹੋਏ 1937 ਵਿੱਚ। Alright. ਉਹ ਤੋਂ ਪਹਿਲਾਂ ਤੇ ਉਹ ਆਪ ਵੀ ਇੱਕ ਜੁਐਲਰ ਸੀਗੇ, ਫੈਮਿਲੀ ਲਾਈਫ 'ਚ ਰਹਿੰਦੇ ਸੀਗੇ, ਹਾਂਜੀ। ਤੇ ਉਹ ਐਨਲਾਈਟਨ ਹੋਏ ਇੱਦਾਂ ਕਿ ਸਿਰਫ ਇਹ ਨਹੀਂ ਕਿ ਉਹਨਾਂ ਨੂੰ ਰੱਬ ਦੇ ਬਾਰੇ ਪਤਾ ਚੱਲਿਆ, ਲੇਕਿਨ ਆਲਮਾਈਟੀ ਹਿਮਸੈਲਫ ਐਂਟਰ ਹੋਏ ਉਹਨਾਂ ਦੀ ਬੋਡੀ 'ਚ। Okay, the divine light. ਡਿਵਾਈਨ ਲਾਈਟ ਹਿਮਸੈਲਫ। ਉਹਨਾਂ ਨੇ ਆ ਕੇ ਇਹਨਾਂ ਦੇ ਥਰੂ ਇੱਕ ਗੱਲ ਕਹੀ ਕਿ ਇਹ ਸਾਰਾ ਜਿਹੜਾ ਚਾਰਜ ਹੈ, ਲੀਡ ਹੈ, ਉਹ ਵੂਮਨ ਦੇ ਹੱਥ ਵਿੱਚ ਦੇ ਦਿੱਤਾ ਜਾਵੇ, ਕਿਉਂਕਿ ਜਿਹੜੀ ਸੁਸਾਇਟੀ ਡਾਊਨਵਰਡ ਜਾ ਰਹੀ ਹੈ ਉਹਨੂੰ ਅਪਲਿਫਟ ਕਰਨ ਦਾ ਇਹੀ ਮੋਹਰਾ ਬਣੇਗਾ। ਜੇ ਲੇਡੀਜ਼ ਨੂੰ ਲੀਡ ਦੇ ਦਿੱਤਾ, ਜੇ ਲੇਡੀਜ਼ ਅਪਲਿਫਟ ਹੋ ਗਈਆਂ ਤੇ ਉਹ ਪੂਰੀ ਸੁਸਾਇਟੀ ਨੂੰ ਲੀਡ ਕਰਨ ਦੀਆਂ ਤਾਕਤ ਰੱਖਦੀਆਂ ਨੇ। ਇਸ ਕਰਕੇ ਉਹਨਾਂ ਨੇ ਲੇਡੀਜ਼ ਨੂੰ, ਵੂਮਨ ਨੂੰ ਲੀਡ ਦੇਣ ਵਾਸਤੇ ਪਹਿਲਾਂ ਆਪਣੀ ਸਾਰੀ ਪ੍ਰੋਪਰਟੀ ਉਹਨਾਂ ਨੂੰ ਵਿਲ ਕੀਤੀ। ਉਹਦੇ ਬਾਅਦ ਜਿਹੜੀ ਆਪਾਂ ਵਿਜ਼ਡਮ ਦੀ ਗੱਲ ਕਰ ਰਹੇ ਹਾਂ, ਉਹ ਵਿਜ਼ਡਮ ਆਈ ਆਲਮਾਈਟੀ ਦੇ ਦੁਆਰਾ। ਉਹ ਆਪ ਉਹਨਾਂ ਦੇ ਅੰਦਰ ਐਂਟਰ ਹੋ ਕੇ ਪਰਮ ਜੋਤੀ, ਪਰਮਾਤਮਾ, ਨਿਰਾਕਾਰ ਜਿਹੜੇ ਜੋਤ ਸਰੂਪ ਨੇ, ਉਹਨਾਂ ਨੇ ਉਹਨਾਂ ਦੇ ਮੂੰਹ ਬਾਣੀ ਉਚਾਰਨ ਕੀਤੀ ਤੇ ਉਹ ਜਿਹੜਾ ਗਰੁੱਪ ਆਫ ਵੂਮਨ ਸੀਗਾ ਉਹਨਾਂ ਨੂੰ ਨਰਚਰ ਕੀਤਾ, ਉਹਨਾਂ ਨੂੰ ਗਾਈਡ ਕੀਤਾ, ਉਹਨਾਂ ਨੂੰ ਟੀਚ ਕੀਤਾ ਤੇ ਇੰਨੇ ਉਹ ਐਮਪਾਵਰ ਹੋ ਗਏ ਜੋ ਅੱਜ ਉਹਨਾਂ ਦੇ ਰਾਹੀਂ ਇਹ ਵਰਲਡ ਵਾਈਡ ਇੰਸਟੀਟਿਊਸ਼ਨ ਚੱਲ ਰਹੀ ਹੈ। ਉਹੀ ਸਿਸਟਰਸ ਜਾਂ ਉਹਨਾਂ ਨੂੰ ਅੱਜ ਕੱਲ੍ਹ ਅਸੀਂ ਦਾਦੀ ਜੀ ਕਹਿੰਦੇ ਨੇ, ਹੈ ਨਾ? ਉਹ ਦੇ ਆਰ ਆਲ ਓਵਰ ਦ ਵਰਲਡ, ਜਿਹੜੇ ਕਿ ਤੁਹਾਡਾ ਇਹ ਫਾਰਵਰਡ ਲੈ ਕੇ ਜਾ ਰਹੇ ਨੇ ਦ ਮੈਸੇਜ ਆਫ ਦ ਬ੍ਰਹਮਾ ਕੁਮਾਰੀਜ਼। ਬਿਲਕੁਲ। ਐਂਡ ਸਾਹਿਲ ਭਾਈ, ਤੁਸੀਂ ਦੱਸੋ, what was your journey into this world and how did you enter this world? So at the start of my career after college, so ਉਸੇ ਟਾਈਮ ਤੇ ਮੈਨੂੰ ਬਹੁਤ ਜ਼ਿਆਦਾ ਐਕਸਪੋਜ਼ਰ ਸੀਗਾ ਥਰੂ ਮੀਡੀਆ, ਬੀਇੰਗ ਇਨ ਦ ਨਿਊਜ਼, ਇਨ ਅ ਨਿਊਜ਼ ਚੈਨਲ। ਸੋ ਮੈਂ ਹਰ ਤਰ੍ਹਾਂ ਦੇ ਹਾਇਰ ਅਪਸ ਨੂੰ ਮਿਲਦਾ ਸੀਗਾ ਐਂਡ ਉਹ ਸਾਰਿਆਂ ਨੂੰ ਮਿਲ ਕੇ, ਈਵਨ ਦ ਟੌਪ ਮੋਸਟ ਆਫ ਦ ਐਕਟਰਸ, ਪੋਲੀਟੀਸ਼ੀਅਨਸ, ਬਿਜ਼ਨਸਮੈਨ, ਉਹ ਮਿਲ ਕੇ ਵੀ ਮੈਨੂੰ ਲੱਗਦਾ ਸੀਗਾ ਕਿ ਸਪੋਜ਼ ਮੈਂ ਇਹੋ ਜਿਹਾ ਬਣ ਵੀ ਜਾਵਾਂ, ਸੋ ਈਵਨ ਦੈਨ ਲਾਈਫ ਇਜ਼ ਨੋਟ ਦੈਟ ਗ੍ਰੇਟ। ਮਤਲਬ ਮੈਨੂੰ ਇਹਨਾਂ ਨੂੰ ਮਿਲ ਕੇ ਵੀ ਉਹ ਨਹੀਂ ਲੱਗ ਰਿਹਾ ਕਿ ਦੇ ਆਰ ਲਾਈਕ ਲਾਈਫ ਇਜ਼ ਰੀਅਲੀ ਹੈਪੀ ਵਿਦ ਦੈਮ। ਸੋ ਇਟਸ ਅ ਕਾਈਂਡ ਆਫ ਅ ਗ੍ਰੀਡ ਯੂ ਕੈਨ ਸੇ ਕਿ what is the best of life that you can have? What is beyond this? What is the best you can have in life? So I said, ठीक है, if achieving the heights of your career is not the best in the world, then what is? So I went into search of that कि career बाद देखांगे, वो भी कर लांगे, let's find the best of life and we'll come back to the rest. Okay. So I karde then like I started traveling, changing jobs, went abroad and started exploring all types of books, religions, philosophies, all kinds of talks, workshops. If I may cut you here, you were born into what faith? Like your family follows what religion? Yeah, so मैं Sikh धर्म दिया. Yeah, so like I was born into the Sikh faith. So we were born into a Hindu family, Okay. but my parents being professionals, all right, they were not so much that we have to do some bhakti or something. ठीक है. Earlier I was in a Christian school, so the nuns made us Christians only, so we used to pray to Jesus Christ. All right. But that was kind of a prayer. So very open-minded upbringing as such. But after that, during the school, college days, that flies off the window. Yeah. Nothing remains, right? And then you want a good life. That's what you're starting off with. So doing all this where I was telling you to, so I just attended a talk of a society, a theosophical society. Okay, this was in New York. All right. While I was exploring. And just attending that talk, I felt I'm 10 years ahead in life, just in one talk. And what were they doing? They were foreigners discussing the Gita, the Upanishads. Yes, okay. So मैं क्या जिया एक घंटे में 10 साल अगे लंघ गया is far better than मेरी जो सारी best of schooling in college होया. That means spirituality explore करोगे, then only you can have the best of life. And the best of spirituality is where everyone knows it's in India. This is the mother of spirituality here.
So I said, ਇੱਥੇ ਆ ਕੇ I'll explore every institution. Okay, so you started off, okay, I am going to head in this direction of spirituality and find out. Find answers. Window shopping, Okay. or find out the Harvard of spirituality. Find out the Stanford of spirituality. Where is that? ठीक. And then I will carry on. No, get to a good institution. So coming here, every institution, Guru, you can think of, I went there for 2.5 years. I even went mountains में, caves में, जहाँ पर कैंडल लाइट पे वो तपस्या कर रहे होते हैं, उपनिषद ਨੂੰ पढ़ते हैं, सारे ग्रंथ पढ़ते हैं. सो पढ़ते एक एक करके सारी इंस्टीट्यूशंस फिल्टर आउट होंदी गईयां, टू बी इन शॉर्ट. ठीक है. फिल्टर होंदी गईयां एंड लास्ट ब्रह्मा कुमारीज वाज सेकंड लास्ट एक्चुअली. मैं पहले चिन्मय मिशन वाल ज़्यादा जान लगा सी बिकॉज इट सीम्ड मोर attractive. But finally I just stuck on with the Brahma Kumaris after this whole filter. Why so? Why so? So that's a very important thing. Why Brahma Kumaris? Yeah. So what happened is I used to travel a lot. So travel पे एक तो जिथे जाओ इनके सेंटर्स होते थे. हाँ जी. And जब सेंटर्स होते थे वहाँ जाओ, there was a sister sitting like this. So facilitation. Yeah, and facilitation. There's help all around. Yeah, all around, and in the centers a sister like this sitting. और जब तुसी enter ही करो, उसने with a nice motherly warm attitude, she will look you through कि मतलब आप कहाँ से आ रहे हो, क्या हुआ है, even from your previous day to the next day. Like a mother, she will know कि जी आज आपको ये है वो है, so you know that you're cared for. But secondly, you know कि इस पे मैं आगे जा सकता हूँ, मुझ में change आएगा. Because you must have seen बड़े लोग बड़े जानते हैं जगह institutions ਵਿੱਚ, but ਜੇ ਤੁਸੀਂ ਉਹਨਾਂ ਨੂੰ 5 ਸਾਲ ਬਾਅਦ ਵੀ ਮਿਲੋ, same habit, same ਸਾਰਾ ਕੁਝ. So the sisters will make sure कि are you progressing or not. So I have found कि ਇੱਥੇ progress ਜ਼ਿਆਦਾ ਹੋ ਸਕਦੀ ਹੈ to start with. And also ਜਿਹੜਾ ਕਿ ਮੈਂ notice ਕੀਤਾ ਹੈ, recent years which ਮੇਰੇ ਵੀ bੜੀ friends have joined this faith, this institution of the Brahma Kumaris. So there is a certain politeness, ਇੱਕ ਪਿਆਰ ਹੈ, you know, ਉਹਨਾਂ ਦੇ ਵਿੱਚ ਆ ਗਿਆ ਹੈ. I see it in front of me. ਮਤਲਬ ਇੱਕ ਰੂਹਾਨੀ spirit ਹੁੰਦੀ ਹੈ. I can tell ਕਿ they have sobered down, they have calmed down. So ਕੁਛ ਨਾ ਕੁਛ ਤਾਂ ਹੋਏਗਾ. ਕਿਉਂਕਿ ਇੱਕ ਐਜੂਕੇਸ਼ਨ ਹੈਗੀ ਹੈ. ਹਾਂਜੀ. ਜਿੱਦਾਂ ਐਜੂਕੇਸ਼ਨ 'ਚ ਪ੍ਰੋਗਰੈਸ ਵਾਚ ਕੀਤੀ ਜਾਂਦੀ ਹੈ, ਪਹਿਲੇ ਸਾਲ ਬੱਚਾ ਫਸਟ ਕਲਾਸ 'ਚ ਤਾਂ ਅਗਲੇ ਸਾਲ ਸੈਕਿੰਡ 'ਚ ਜਾਣਾ ਚਾਹੀਦਾ, ਜੇ ਨਹੀਂ ਗਿਆ ਤੇ ਕੀ ਪ੍ਰੋਬਲਮ ਹੈ ਚੈੱਕ ਕਰੋ. ਹਾਂਜੀ, right. ਇਸੇ ਤਰ੍ਹਾਂ ਜੋ ਵੀ ਪਾਈਪਲਾਈਨ ਆਉਂਦੇ ਹੈ ਸਾਡੇ ਕੋਲ, ਤੇ ਅਸੀਂ ਪ੍ਰੋਪਰਲੀ ਉਹਨਾਂ ਨੂੰ ਸਪਿਰਿਚੁਅਲਿਟੀ ਟੀਚ ਕਰਦੇ ਹਾਂ ਤੇ ਨਾਲੇ ਪ੍ਰੋਗਰੈਸ ਵਾਚ ਕਰਦੇ ਹਾਂ. ਤੇ ਸਪਿਰਿਚੁਅਲਿਟੀ ਸਿੰਪਲੀ ਮੀਨਸ ਵੈਲਿਊਜ਼, ਕਿ ਜੇ ਤੁਸੀਂ ਪੋਲਾਈਟ ਨਹੀਂ ਹੋਏ, ਜੇ ਤੁਹਾਡਾ ਕੁਛ ਗੁੱਸਾ ਨਹੀਂ ਘਟਿਆ ਤੇ ਤੁਸੀਂ ਸਪਿਰਿਚੁਅਲ ਨਹੀਂ ਹੋਏ. ਤੇ ਇਸ ਕਰਕੇ ਉਹਨੂੰ ਚੈੱਕ ਕਰਨਾ ਹੈ, ਉੱਤੇ ਕੰਮ ਕਰਨਾ ਹੈ, ਉਹਨੂੰ ਚੇਂਜ ਕਰਨਾ ਹੈ. ਇਹ ਆਪਣੀ ਇੰਸਟੀਟਿਊਸ਼ਨ ਦਾ ਬਹੁਤ ਪ੍ਰਾਈਮ ਸਾਈਨ ਹੈ. So you work on yourself, begin here and then take it forward. You work on yourself. ਆਪਣੇ ਆਪ ਤੇ ਕੰਮ ਕਰੋ. ਬਿਲਕੁਲ. Right. ਆਪਣੇ ਤੇ ਕੀਤੇ ਬਿਨਾਂ ਆਪਾਂ ਦੂਜਿਆਂ ਨੂੰ ਕਹਿ ਵੀ ਨਹੀਂ ਸਕਦੇ. Right. So ਅਨੀਤਾ ਬਹਿਨ, ਜਿਸ ਤਰ੍ਹਾਂ ਤੁਸੀਂ ਸਾਨੂੰ ਦੱਸਿਆ, ਤੁਸੀਂ 16 ਸਾਲ ਦੇ ਸੀਗੇ ਜਦੋਂ ਤੁਸੀਂ ਇਸ spiritual path ਤੇ ਚਲੇ ਗਏ. So I am not sure if your family was very understanding. I don't believe ਉਸ time ਤੇ ਬਹੁਤ understanding ਹੋਈ ਹੋਏਗੀ, because ਅੱਜ ਮੇਰੀ daughter 16 years old ਹੈਗੀ ਹੈ. ਠੀਕ ਹੈ. I don't know if she wants to go on this path, but ਜਿਸ ਤਰ੍ਹਾਂ ਤੁਸੀਂ ਕਹੇ, ਮੈਂ ਡਰਦੀ ਸੀ ਕਿ ਹੁਣ ਮੈਂ if I want to go on spiritual journey, ਮੈਂ ਕਿੱਥੇ ਜੰਗਲਾਂ 'ਚ ਜਾਵਾਂ, ਮੈਂ ਕਿੱਥੇ ਇਕੱਲੀ ਜਾਵਾਂ. ਜੋ ਸਾਡੇ ਅੱਜ ਕੱਲ੍ਹ ਦੇਸ਼ ਦਾ ਸਿਨੈਰੀਓ ਹੈ, ਗੱਲ ਤਾਂ ਅੱਜ ਵੀ ਉੱਥੇ ਹੀ ਹੈ. ਜੰਗਲਾਂ 'ਚ ਤਾਂ ਅੱਜ ਵੀ ਮੈਂ ਆਪਣੀ ਕੁੜੀ ਨੂੰ ਨਹੀਂ ਜਾਣ ਦਊਂਗੀ. ਬਿਲਕੁਲ. ਤੁਸੀਂ ਅੱਜ ਕੱਲ੍ਹ ਦੀ ਰੋਜ਼ ਨਿਊਜ਼ ਪੜ੍ਹਦੇ ਆ, the scene is so bad, right? What can be, I mean, is this institution the place where women feel secure? Is it one of the reasons that maybe ਜਿਹੜੇ ਤੁਹਾਡੇ ਅੜਚਨ ਆਏ ਵੀ ਹੋਗੇ ਤੁਹਾਡੀ ਲਾਈਫ ਵਿੱਚ, maybe your parents accepted later ਕਿ at least she's in a safe place? ਤੁਸੀਂ ਬਹੁਤ ਇੰਪੋਰਟੈਂਟ ਗੱਲ ਪਕੜ ਰਹੇ ਹੋ ਕਿ ਇਹ ਜਿਹੜਾ ਪਲੇਸ ਹੈਗਾ ਹੈ ਬ੍ਰਹਮਾ ਕੁਮਾਰੀਜ਼, ਇਹ ਵੂਮਨ ਵਾਸਤੇ ਸੇਫ ਹੈ ਜਾਂ ਨਹੀਂ ਹੈ, ਜਾਂ ਕੀ ਚੀਜ਼ ਹੈ. ਮੈਂ ਸਮਝਦੀ ਹਾਂ ਤੁਸੀਂ ਇਸ ਗੱਲ ਨੂੰ ਜ਼ਰੂਰ ਮੈਥੋਂ ਫੀਲ ਕਰ ਰਹੇ ਹੋਣੇ. ਅਤੇ ਕੱਲ੍ਹ ਜਦੋਂ ਤੁਸੀਂ ਆਏ ਆਪਣੇ ਹੈਡਕੁਆਟਰ 'ਤੇ, ਉਦੋਂ ਵੀ ਤੁਸੀਂ ਦੇਖਿਆ ਹੋਣਾ ਕਿ ਕਿੰਨਾ ਇਹ ਹਾਈਲੀ ਚਾਰਜਡ ਪਲੇਸ ਹੈ. ਜੇ ਤੁਸੀਂ ਥੋੜ੍ਹਾ ਜਿਹਾ ਹੋਰ ਗੌਰ ਕਰਨਾ, ਇੱਥੇ ਆਉਣ ਵਾਲੇ ਮੇਲਸ ਅਤੇ ਫੀਮੇਲਸ ਸਾਰਿਆਂ ਦੀ ਅੱਖਾਂ ਨੂੰ ਜ਼ਰਾ ਧਿਆਨ ਨਾਲ ਦੇਖਣਾ, ਤੁਸੀਂ ਆਪੇ ਹੀ ਇਸ ਗੱਲ ਨੂੰ ਮੇਕ ਆਊਟ ਕਰ ਲਓਗੇ ਕਿ ਉਹਨਾਂ ਦੀ ਅੱਖਾਂ 'ਚ ਕਿੰਨੀ ਪਿਓਰਿਟੀ ਹੈਗੀ ਹੈ.
ਇੱਥੇ ਕਿਸੇ ਦੀ ਵੀ ਅੱਖਾਂ ਤੁਸੀਂ ਭੁੱਖੀਆਂ ਨਹੀਂ ਵੇਖੋਗੇ। ਹਾਂਜੀ ਐਦਾਂ ਨਹੀਂ ਤੁਹਾਨੂੰ ਲੱਗੇਗਾ ਕਿ ਕਿਸੇ ਨੂੰ ਕੋਈ ਉਹ ਫਿਜ਼ੀਕਲੀ ਅਟਰੈਕਟ ਹੋ ਕੇ ਵੇਖ ਰਹੇ ਨੇ ਜਾਂ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਫੀਲਿੰਗਸ ਬੈਡ ਫੀਲਿੰਗਸ ਆ ਰਹੀਆਂ ਨੇ, ਉਹ ਨਹੀਂ ਹੁੰਦਾ। ਜਦੋਂ ਮੈਂ ਇਸ ਇੰਸਟੀਟਿਊਸ਼ਨ ਨੂੰ ਜੁਆਇਨ ਕੀਤਾ ਮੈਂ ਹੈਰਾਨ ਰਹਿ ਗਈ ਕਿ ਨਾ ਸਿਰਫ ਮੈਨੂੰ ਆਸ਼ਰਮ ਦੀ ਭੈਣਾਂ ਤੋਂ ਮਦਰਲੀ ਫੀਲਿੰਗ ਆਈ, ਲੇਕਿਨ ਜਿੰਨੇ ਵੀ ਉੱਥੇ ਆਉਣ ਵਾਲੇ ਮੇਲਸ ਹੈਗੇ ਸੀਗੇ ਉਹ ਸਾਰੇ ਇੰਨੇ ਕੇਅਰਿੰਗ ਸੀਗੇ, ਚਾਹੇ ਕਿਸੇ ਵੀ ਏਜ ਦੇ ਬ੍ਰਦਰਸ ਵੀ, ਨਾ ਸਿਰਫ ਬ੍ਰਦਰਸ, ਸਮਝੋ ਕੋਈ 2-4 ਸਾਲ ਹੀ ਮੇਰੇ ਤੋਂ ਵੱਡਾ ਹੈ, ਅਸੀਂ ਬਾਹਰ ਸੜਕਾਂ ਤੇ ਜਾਂਦੇ ਤੇ ਡਰਦੇ ਸੀ ਕੋਈ ਸੀਟੀਆਂ ਨਾ ਮਾਰਦੇ, ਕੋਈ ਬੈਡ ਬਿਹੇਵੀਅਰ ਨਾ ਕਰਦੇ ਸਾਡੇ ਨਾਲ। ਅਸੀਂ ਉੱਥੇ ਦੇਖਦੇ ਸੀ ਕਿ ਉਹ ਤੇ ਸਾਨੂੰ ਐਦਾਂ ਦੇਖਦੇ ਜਿੱਦਾਂ ਮੇਰਾ ਫਾਦਰ ਹੋਵੇ। ਮੇਰੇ ਫਾਦਰ ਨੇ ਵੀ ਕਦੇ ਇੰਨਾ ਧਿਆਨ ਨਹੀਂ ਰੱਖਿਆ ਹੋਣਾ, ਉਹ ਇੰਨਾ ਕੇਅਰ ਕਰਦੇ ਸੀ, ਭੈਣ ਜੀ ਜ਼ਰਾ ਧਿਆਨ ਨਾਲ ਜਾਣਾ, ਭੈਣ ਜੀ ਮੈਂ ਛੱਡ ਕੇ ਆਵਾਂ, ਭੈਣ ਜੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਹੋਰ ਤੇ ਹੋਰ ਕਈ ਵਾਰੀ ਮੇਰੇ ਫਾਦਰ ਤੋਂ ਵੀ ਵੱਡੀ ਏਜ ਵਾਲੇ ਮੈਨੂੰ ਦੀਦੀ ਬੁਲਾਉਂਦੇ ਸੀ, ਤੇ ਨਾ ਸਿਰਫ ਬੁਲਾਉਂਦੇ ਸੀ, ਉਹਨਾਂ ਦੀ ਅੱਖਾਂ 'ਚ ਵੇਖ ਕੇ ਪਤਾ ਚੱਲਦਾ ਸੀ ਕਿ ਨਾਟ ਓਨਲੀ ਰਿਸਪੈਕਟ, ਇੱਕ ਸਿਕਿਉਰ ਫੀਲਿੰਗ, ਇੱਕ ਸਪਿਰਿਚੁਅਲ ਫੀਲਿੰਗ। ਦਿਸ ਇਜ਼ ਲਾਈਕ ਅ ਬਿਗ ਫੈਮਿਲੀ, ਬਿਗ ਫੈਮਿਲੀ, ਬਹੁਤ ਵੱਡਾ ਪਰਿਵਾਰ ਹੈ, ਸਭ ਇੱਕ ਦੂਸਰੇ ਦਾ ਧਿਆਨ ਰੱਖ ਰਹੇ ਨੇ, ਧਿਆਨ ਵੀ ਰੱਖ ਰਹੇ ਨੇ। that feeling ਜਦੋਂ ਮੈਂ ਹੁਣ ਇੱਥੇ ਹਾਲੇ ਮੈਨੂੰ ਇੱਕ ਰਾਤ ਹੀ ਹੋਇਆ ਇੱਥੇ ਆਈ, but that feeling is there, ਇੱਕ ਡਿਵਾਈਨ ਔਰਾ ਹੈ ਸਾਰਿਆਂ ਦਾ, ਔਰ ਡਿਵਾਈਨ ਔਰਾ ਐਦਾਂ ਹੁੰਦਾ ਹੈ ਜਿਹਦੇ ਨਾਲ ਤੁਹਾਨੂੰ ਕੁਝ ਸੋਚਣ ਦੀ ਵੀ ਲੋੜ ਨਹੀਂ। ਇਨਸਿਕਿਉਰਿਟੀ ਤੇ ਮੈਂ ਸਮਝਦੀ ਹਾਂ ਇਸ ਗੇਟ ਤੋਂ ਵਰਡ ਵੀ ਅੰਦਰ ਨਹੀਂ ਆਉਂਦਾ ਹੋਣਾ। ਹਾਂਜੀ, ਉਹਦੇ ਬਦਲੇ ਇੱਕ ਇਹੋ ਜਿਹੀ ਫੀਲਿੰਗ ਹੈ ਕਿ ਅਸੀਂ ਸਾਰੇ ਇੱਕ ਦੂਜੇ ਨੂੰ ਬਹੁਤ ਕੁਝ ਦੇ ਦੇਣਾ ਚਾਹੁੰਦੇ ਹਾਂ, ਖੁਸ਼ੀ, ਪਿਆਰ, ਆਪਣਾਪਨ, ਤੇ ਨਾ ਸਿਰਫ ਆਪਸ 'ਚ ਇੱਕ ਦੂਜੇ ਨੂੰ, ਲੇਕਿਨ ਪੂਰੇ ਸੰਸਾਰ ਵਾਸਤੇ ਆਪਾਂ ਕੁਝ ਕਰਨਾ ਚਾਹੁੰਦੇ ਹਾਂ। ਤੇ ਮੈਂ ਸਮਝਦੀ ਹਾਂ ਜਦੋਂ ਦੀ ਮੈਂ ਇੰਸਟੀਟਿਊਸ਼ਨ ਜੁਆਇਨ ਕੀਤੀ ਹੈ, ਇਹ ਗਰਲਿਸ਼ ਫੀਲਿੰਗ ਹੀ ਖਤਮ ਹੋ ਗਈ ਹੈ। ਮੈਂ ਉਹਦੇ ਬਾਅਦ ਪਤਾ ਨਹੀਂ ਦੁਨੀਆ 'ਚ ਕਿਤੇ ਕਿਤੇ ਇਕੱਲੀ ਗਈ ਹੋਵਾਂਗੀ, ਅੱਧੀ ਰਾਤ ਵੀ ਕਦੇ ਨਹੀਂ ਲੱਗਦਾ ਮੈਂ ਇਕੱਲੀ ਹੁੰਦੀ ਹਾਂ। ਇਹ ਕੀ ਚੀਜ਼ ਹੁੰਦੀ ਹੈ? ਇੱਕ ਡਰ ਕੀ ਚੀਜ਼ ਹੁੰਦੀ ਹੈ? ਸਿਕਿਉਰਿਟੀ ਐਂਡ ਸਟਰੈਂਥ ਤੁਹਾਨੂੰ ਮਿਲੀ, ਸਟਰੈਂਥ ਮਿਲੀ ਹੈ। ਇੱਕ ਵੂਮਨ ਫੀਲਿੰਗ ਜਿਹੜੀ ਹੁੰਦੀ ਹੈ ਇਨਸਿਕਿਉਰਿਟੀ ਦੀ, ਉਹ ਤੇ ਜੜੋਂ ਖਤਮ ਹੋ ਗਈ ਹੈ। ਸੋ ਇਫ ਫॉर no other reason, I think ਅੱਜ ਦੇ ਦੌਰ ਵਿੱਚ ਪ੍ਰਾਇਮਰੀਲੀ ਇੱਕ ਜੇ ਔਰਤ ਨੂੰ ਇੱਕ ਸਟਰੈਂਥ ਜਾਂ ਸਿਕਿਉਰਿਟੀ ਹੀ ਨਸੀਬ ਹੋ ਜਾਏ, I think it's a very very big achievement truly. If I have 2 daughters, ਜੇ ਮੇਰੀ ਕੁੜੀਆਂ ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਮੈਂ ਕੱਲੀ, not ਕਿ ਚਲੋ ਕੱਲਾ ਜਾਣਾ ਹੀ ਇੱਕ ਕ੍ਰਾਈਟੇਰੀਆ ਹੈ, but to feel secure, you know, and strong that I am fine. ਉਹੀ ਫੀਲਿੰਗ ਸਾਨੂੰ ਸੇਫ ਕਰਦੀਆਂ ਨੇ। ਜੇ ਮੈਂ ਆਪ ਇਨਸਿਕਿਉਰ ਫੀਲ ਕਰ ਰਹੀ ਹਾਂ ਤੇ ਇੱਕ ਸਾਹਮਣੇ ਵਾਲੇ ਨੂੰ ਇਨਵੀਟੇਸ਼ਨ ਦੇ ਰਹੀ ਹਾਂ ਮੈਂ ਤੇ ਅਟੈਕ ਕਰਨ ਦਾ। ਜੇ ਮੈਂ ਆਪ ਸਟਰੋਂਗ ਹੈਗੀ ਹਾਂ ਤੇ ਉਹੀ ਰਿਸਪੌਂਸ ਸਾਹਮਣੇ ਆਏਗਾ। ਬਹੁਤ ਲਿੰਕ ਹੈ ਇਸ ਚੀਜ਼ ਦਾ। Hanji, that is right, that is true. And this culture was kind of started right from the beginning. जो तुसी शुरू च क्या के the Brahma Baba Dada Lekhraj उन्होंने एक trust बना के अपनी सारी देती wealth to this trust of ladies. So उस time ते वो जेडी सिगियां the spiritual seekers वो बच्चे सिगे, कुछ थोड़े वड्डे हो गए सिगे, but जे तुसी उन्हां दे experiences सुनो, they say we lived like princesses. You know, we were kept in such a way, we were brought up in such a way, and ਸਾਡੇ ਵਿੱਚ ਕੋਈ ਵੀ ਸੰਸਕਾਰ ਜੋ ਕਿ ਬਹੁਤ ਗਰਲਿਸ਼ ਔਰਤਾਂ ਟਾਈਪ ਹੋਏ, ਸੋ ਉਹਨਾਂ ਨੂੰ ਇਹ ਕਿਹਾ ਗਿਆ ਉਸ ਟਾਈਮ ਤੇ that you must have strong sanskars because you are going to lead the world, you are going to change the world. So they were even made to give us security the duty. They were made to do physical things as well. ताकि fear, that is very empowering. Yeah, ताकि पहना which fear the संस्कार ही ना रहे. That is such good news for me. I'm a mother of 2 girls and a boy, but given that I have 2 daughters, you feel good knowing that maybe the future is with us women. We ਸਾਡੇ ਕੋ ਕੁਝ ਹੈਗਾ ਹੈ, some power ਹੈਗੀ ਹੈ to hold it all together. ਬਿਲਕੁਲ. All the power. Right now the world is any institution, the top institutions, everywhere it's considered, which are led by women, where your bosses are women, जिथे women staff ज़्यादा है, वो ज़्यादा एक engaged and वधी organization है. So like Didi was mentioning कि fear ਦਾ ਸੰਸਕਾਰ ਜਦ ਨਹੀਂ ਹੈਗਾ ਤੇ ਦੂਜਾ ਵੀ ਤੁਹਾਨੂੰ
ਅਟੈਕ ਕਰਨ ਸੋਚੇਗਾ Right. this is just like the animal world also. Yes, I was going to come to Yes, that. when an animal feels insecure, then only They attack you. Yes. But if they feel the other person is also not scared of Yeah, me, you take your stand. yes, the animal will also walk into a different direction right. sometimes. ਇਹਦਾ ਬਹੁਤ ਵੱਡਾ ਰੀਜ਼ਨ ਹੈਗਾ। ਆਪਾਂ ਜਿਹੜੀ ਇੱਥੇ ਪ੍ਰੈਕਟਿਸ ਕਰਦੇ ਹਾਂ ਸਪਿਰਿਚੁਅਲ ਨੌਲੇਜ ਦੀ, ਉਹਦਾ ਮੇਨ ਫੰਡਾਮੈਂਟਲ ਪੁਆਇੰਟ ਇਹੀ ਹੈਗਾ ਕਿ ਤੁਸੀਂ ਹੋ ਕੌਣ। ਤੁਸੀਂ ਨਾ ਮੇਲ ਹੋ ਨਾ ਫੀਮੇਲ ਹੋ, ਤੁਸੀਂ ਇਹਦੇ ਵਿੱਚ ਅੰਦਰ ਇੱਕ ਇਹੋ ਜਿਹੀ ਰੂਹ ਹੋ ਜਿਹੜੀ ਬਹੁਤ ਪਾਵਰਫੁਲ ਹੈਗੀ ਹੈ। ਅਸੀਂ ਉਹ ਪ੍ਰੈਕਟਿਸ ਕਰਦੇ ਹਾਂ ਤੇ ਉੱਪਰ ਦਾ ਜੈਂਡਰ ਸਾਨੂੰ ਫੀਲ ਨਹੀਂ ਹੁੰਦਾ, ਉਹਦੇ ਬਦਲੇ ਆਪਾਂ ਇੱਕ ਹਾਇਰ ਹਿਊਮੈਨਿਟੀ ਦੀ ਫੀਲਿੰਗ ਵਿੱਚ ਜਾਂਦੇ ਹਾਂ, ਜਿਹਨੂੰ ਆਪਾਂ ਰੂਹਾਨੀ ਫੀਲਿੰਗ ਕਹਿੰਦੇ ਹਾਂ ਕਿ ਅੰਦਰੋਂ ਆਪਾਂ ਇੱਕ ਐਨਰਜੀ ਹੈਗੇ ਹਾਂ, ਇੱਕ ਜੋਤ ਹੈਗੇ ਹਾਂ ਤੇ ਤੁਹਾਨੂੰ ਵੀ ਉਸੇ ਨਜ਼ਰ ਨਾਲ ਵੇਖਾਂਗੇ ਤੇ ਉਹ ਚੀਜ਼ ਕਮਿਊਨੀਕੇਟ ਹੁੰਦੀ ਹੈ ਤੇ ਉਹਦਾ ਚਾਰੋਂ ਪਾਸੇ ਵਾਈਬ੍ਰੇਸ਼ਨ ਫੈਲ ਜਾਂਦਾ ਹੈ। ਤੇ ਇਹਦੇ ਵਾਸਤੇ ਫਿਰ ਇਹ ਜਿਹੜੀ ਇਨਸਿਕਿਉਰਿਟੀ ਸੋਸਾਇਟੀ ਚੱਲ ਰਹੀ ਹੈ ਉਹਦਾ ਪ੍ਰਭਾਵ ਸਾਡੇ ਤੇ ਨਹੀਂ ਪੈਂਦਾ। ਬਟ ਦਿਸ ਇਜ਼ ਬਿਲਕੁਲ ਹੀ ਅਗੇਂਸਟ ਦ ਮਾਡਲ ਆਫ ਸੋਸਾਇਟੀ ਜਿਹੜਾ ਅਸੀਂ ਰਹਿੰਦੇ ਆ ਪ੍ਰੈਜ਼ੈਂਟਲੀ। ਬਿਲਕੁਲ। ਹੁਣ ਜਿਸ ਤਰ੍ਹਾਂ ਆਈ ਵਾਸ ਰੇਜ਼ਡ ਅ ਗਰਲ, ਵੀ ਰੇਜ਼ਡ ਗਰਲਸ ਜੈਂਡਰ ਕੌਨਸ਼ੀਅਸ, ਸਾਰਿਆਂ ਦੇ ਆਪਣੇ ਆਪਣੇ ਰੋਲਸ ਹੈਗੇ ਨੇ। ਅਸੀਂ ਦੋ ਭੈਣਾਂ ਤੇ ਇੱਕ ਭਰਾ ਸੀਗੇ ਤੇ obviously I was brought in the Sikh fold, but and I also went to hostel ਦੀ ਮੇਰੀ ਪੜ੍ਹਾਈ ਹੈਗੀ ਹੈ, like in a boarding school. So at that time, I'm talking 25 years back, times were better than today. ਸਾਰੇ ਕਹਿੰਦੇ ਨੇ ਅੱਜ ਦਾ ਦੌਰ is more scary than it was back then. It is a very simple incident. I used to go cycling when I was maybe 13 or 14. ਮੈਂ ਆਪਣੀ ਬੂਆ ਦੇ ਘਰ ਜਾਂਦੀ ਹੁੰਦੀ ਸੀ on a cycle. I used to do it regularly, normally going to my buas. One day, while I must have been 14 years old, some boys, they teased me. I never rode my cycle again. Oh. I mean, it is something, and I'm a well-educated girl. I was in a boarding school, a modern school. A gender consciousness. But I got conscious. You know, it came into me that, you know what, I don't think I should be doing this. You know, maybe, why did they choose to, you know, eve tease me? I'm just 14. ਕਿਉਂਕਿ ਘਰਾਂ 'ਚ ਇਹ ਸਿਖਾਇਆ ਜਾਂਦਾ ਹੈ ਕਿ ਕੁੜੀਆਂ ਨੂੰ ਸੰਭਲ ਕੇ ਚੱਲਣਾ ਚਾਹੀਦਾ ਹੈ, ਤੂੰ ਬੇਟੀ ਹੈ, ਅਗਲੇ ਘਰ ਜਾਣਾ ਹੈ, ਜਰਾ ਬਚ ਕੇ ਰਹੀ, ਜਰਾ ਸੰਭਲ ਕੇ ਰਹੀ। ਉਹ ਡਰ ਅੰਦਰ ਬੈਠ ਗਿਆ ਤੇ ਨਾਲੇ ਜਿਹੜਾ ਬॉयਜ਼ ਦੇ ਥਰੂ ਤੁਹਾਨੂੰ ਟੀਜ਼ ਕੀਤਾ ਗਿਆ ਉਹਦੇ ਨਾਲ ਉਹ ਸਟੈਂਪ ਹੋ ਗਿਆ, ਉਹ ਹੋਰ ਪੱਕਾ ਹੋ ਗਿਆ। ਕਿਉਂਕਿ ਜੈਂਡਰ ਕੌਨਸ਼ੀਅਸਨੈਸ ਸਾਡੀ ਸੋਸਾਇਟੀ ਦਾ ਬਹੁਤ ਵੱਡਾ ਇੱਕ ਵੀਕ ਪੁਆਇੰਟ ਸਮਝ ਲਓ। It is, truly it is. ਤੁਸੀਂ ਜਿੰਨਾ ਮਰਜ਼ੀ ਕਹਿ ਲਓ we are following the western world, ਅਸੀਂ modern ਹੋ ਗਏ ਹਾਂ, but ਕਿਤੇ ਨਾ ਕਿਤੇ either it is our society is not as open minded yet ਜਿੰਨਾ ਕਹਿਣਾ ਚਾਹੁੰਦੀ ਹੈ ਆਪਣੇ ਆਪ ਨੂੰ। ਉਹ ਤੇ ਸਿਰਫ ਫਿਲਾਸਫਿਕਲੀ ਓਪਨ ਮਾਈਂਡਡ ਹੋਏ ਨੇ, ਪ੍ਰੈਕਟੀਕਲੀ ਨਹੀਂ ਹੋਏ। Your institution teaches gender equality. You're all same. You're all souls. So you believe in the inside of the person. The outer is just the shell, so to speak. Right. So Sahil bhai, jida Anita Ben te I shared my personal experience. Tusi menu dasso, when did you become gender conscious as a male? As you said, I was also in boarding. Yeah. But just boarding chasi sige, there were just 7 boys in the class te 40 ਕੁੜੀਆਂ ਸੀਗੀਆਂ. So the boys were like kings. So but it was again a very family atmosphere. nuns ਸੀਗੀਆਂ, ਸਾਡੀ ਵੱਡੀ ਭੈਣਾਂ ਵੀ ਉੱਥੇ ਪੜ੍ਹਦੀਆਂ ਸੀਗੀਆਂ। So at a certain age ਤੱਕ ਇਹੀ ਲੱਗਦਾ ਹੈ ਕਿ ਇਹ ਤੇ ਸਾਰੀ ਇੱਕ ਫੈਮਿਲੀ ਹੋ ਹੈ, we are all together, ਇੰਨਾ ਜੈਂਡਰ ਕੌਨਸ਼ੀਅਸਨੈਸ ਨਹੀਂ ਲੱਗਦੀ। ਬਟ ਓਬਵੀਅਸਲੀ ਜਦ ਥੋੜੀ ਏਜ ਵੱਧਦੀ ਹੈ ਸੋ ਕੁਝ ਅਟਰੈਕਸ਼ਨਸ ਕਿਤੇ ਹੋਣੀਆਂ ਸ਼ੁਰੂ ਹੋ ਜਾਂਦੀਆਂ, ਪਤਾ ਫਿਰ the feelings, you know, as the age grows, puberty hits you. You can say that. Yes. As the age grows, as somebody feels some attraction somewhere, you get to know, yeah, okay, now this is the difference. Okay, Sahil bhai, that is very interesting to know. ਹੁਣ ਸਾਨੂੰ ਇਹ ਡਿਸਕਸ਼ਨ ਇੱਥੇ ਹੀ ਖਤਮ ਕਰਨੀ ਪਏਗੀ। We are running short of time, but ਅਸੀਂ ਇਹ discussion and many more, you know, joined with this, we'll take it forward. So thank you for joining us today. Om Shanti Anita Ben. Om Shanti Sahil bhai. ਇਹੋ ਜਿਹੀਆਂ ਹੋਰ ਬਹੁਤ ਰੂਹਾਨੀ ਗੱਲਾਂ ਕਰਦੇ ਅਸੀਂ ਫੇਰ ਮਿਲਾਂਗੇ on this beautiful show. I hope ਤੁਹਾਨੂੰ ਵੀ ਕੁਝ ਆਨਸਰਸ ਮਿਲੇ ਜਿੱਦਾਂ ਮੈਨੂੰ। ਹਾਲੇ ਸਾਡਾ ਸਫ਼ਰ ਬਹੁਤ ਲੰਬਾ ਹੈ। ਸੋ ਮੈਂ ਤੁਹਾਡੇ ਤੋਂ ਇਜਾਜ਼ਤ ਚਾਹਨੀ ਹਾਂ from our show Let's Talk Live with the Brahma Kumaris. ਸਤਿ ਸ਼੍ਰੀ ਅਕਾਲ।